ਓ ਓ ਵਧੀਏ ਤੇ ਮੈਂ ਘਰੋਂ ਬਾਹਰ ਕਿਨੇ ਜਾਵਣਾ ਹੁੰਦਾ ਹੈ ਵੇ ਉਰਾ ਵੇ ਨਾ ਮੈਂ ਕੀ ਹੋਇਆ ਮੈਂ ਛਾਂਦੇ ਨਾ ਆਇਆ ਬਾਹਰ ਨਿਕਲੇ ਨਾ ਇਹ ਕੋਟ ਮਰਾ ਤੂੰ ਮੈਂ ਥੱਲੂ ਖਾਣਾ ਖਰਾਬ ਹੋਵੇ ਤੇਰਾ ਉਹ ਮੌਤ ਪਵੀ ਉਰਾ ਮੌਤ ਪਵੀ ਇੱਥੇ ਦੇ ਨਾਲ ਦੱਲਾਂ ਥਰੇ ਦੀ ਪਈਆਂ ਜਾਂਦੇ ਰੋ ਓਏ ਅੱਲਾ ਮੇਰੇ ਅਕੇਲੇ ਤੇ ਨਾਲ ਕਰਨੀਆਂ ਮੋ ਮੈਂ ਤਾਂ ਉਜੇੜ ਤੇ ਪੁਜੇੜ ਦਿਆਂ ਸਾਫਾ ਸ਼ਾਦੀ ਤਾਰ ਤੇ ਤੇਰਾ ਕੱਖ ਨਾ ਰਵੇ ਤੇਰਾ ਕੱਖ ਨਾ ਰਵੇ ਆਵਾਜ਼ ਗਵਾਰ ਸੁਣ ਲਈ ਸੀ ਤਾਂ ਮੈਨੂੰ ਬਦਨਾਮ ਕਰ ਛੁੜਿਆ ਸਨ ਚੱਟ ਤੋਂ ਤੇ ਵਾਟੀਆਂ ਦਵਾਟੀਆਂ ਨਾ ਤੇ ਤੋਈ ਨਹੀਂ ਪਤਾ ਜਿਹੜੀ ਅਸੀਂ ਹਾਜੀ ਤੁਦਰਾ ਤੁੱਲੇ ਹਾਂ ਅੱਗੇ ਕਿਹੜੇ ਮੇਰੇ ਗਿੱਲੇ ਅੰਦਰ ਭਾਈ ਮਲੂਮ ਹੁੰਦਾ ਮੇਰੇ ਤਾਂ ਬਾਜ਼ਾਰ ਦੇ ਵਿੱਚ ਵੋਟ ਲੱਗੇ ਖਲੋਤੇ ਤੈਨੂੰ ਮੈਂ ਆਥੇ ਆ ਭੇਟ ਤੋਂ ਸਾਥੇ ਆ ਟੋਠੇ ਦਾ ਟੁੰਡਾ ਲਾ ਤੇ ਬਾਈ ਹਾਂ ਮੈਂ ਜੇ ਸਰਿਆਵਾ ਮੇਰੀ ਸਿੱਧੀ ਨਿਦਾ ਤੇਰੇ ਉੱਤੇ ਪਵੇ ਤੂੰ ਅੰਦਰ ਤਰੇਂਦੀ ਥੀ ਵਧੀਆਂ ਮੈਂ ਕੋਈ ਅੰਦਰ ਕੋਈ ਨਹੀਂ ਉਹ ਕੋਈ ਅੰਦਰ ਕੋਈ ਖੁਦਾ ਦਿਆ ਮੈਨੂੰ ਹੁਣ ਪਤਾ ਲੱਗਾ ਇਹ ਦੱਸੋ ਇਹ ਤਾਂ ਤੋਂ ਆ ਸਾਥੇ ਅਮਰੂਦਾਂ ਦੇ ਪੱਲੇ ਤਾਂ ਤੱਥ ਵੀ ਨਹੀਂ ਛੱਡਿਆ ਵੇ ਇਹ ਤਾਂ ਟੋਪੀ ਟਾਈ ਬਾਲਟੀ ਭਰੀ ਹੋਈ ਆ ਮੈਂ ਸਿਰਫ ਦੋ ਖਾਦੇ ਹਾਂ ਸਿਰਫ ਦੋ ਖਾਦੇ ਤੂੰ ਦੋ ਨਹੀਂ ਸਾਥੇ ਤੂੰ ਇਹ ਦੋ ਧੜੀਆਂ ਦਾ ਰਾਹ ਲਿਆ ਤਾਂ ਤਾਂ ਮੈਂ ਨਾ ਤੂੰ ਤੁਰ ਨੂੰ ਛਾਂਦੀ ਦਿਲ ਤੋਈ ਨਹੀਂ ਮੇਦਾ ਖਰਾਬ ਹੋਇਆ ਥਲਾ ਦਾਤਾ ਰਾਮਾ ਤੁਲੇ ਤੋ ਲਾ ਜਾਵੇਂ ਆ ਭੜਿਆ ਇਹ ਤਵਾਰੀ ਦੋ ਬੋਤਲਾਂ ਜੀਆਂ ਮੈਨੂੰ ਥੁਤਾ ਅੱਛਾ ਤੋੜਾ ਮੇਰਾ ਢੇਡ ਸੁੱਤ ਫੁੱਤ ਜਾਵੇ ਉਸ ਦੀ ਤੂੰ ਸੁੱਟਣਾ ਜਿੱਥੇ ਦੋ ਧੜੀਆਂ ਬਰੂਦਾਂ ਦੀਆਂ ਤੂੰ ਢੇਲੀ ਪਈ ਥਾਨੀ ਅੱਛਾ ਤਾਂ ਲੋ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਉਹ ਜ਼ਰੂਰੀ ਦਾਲ ਨੂੰ ਛੱਡ ਪਹਿਲੇ ਮੇਰੀਆਂ ਦਾਲਾਂ ਦਾ ਜਵਾਬ ਦੇ ਇੱਥੇ ਥਲੋ ਇਹ ਦੱਸੋ ਸਪਰੇਆਂ ਤੇ ਪੈਸੇ ਤੋਂ ਹੀ ਨਹੀਂ ਲੱਗਦੇ ਲੱਗਦੇ ਹੈ ਲੱਗਦੇ ਠੇਤਾ ਤੋਂ ਹੀ ਨਹੀਂ ਦੇਵਣਾ ਦੇਵਣਾ ਬਿਜਲੀ ਤੋਂ ਹੀ ਨਹੀਂ ਸੜਦੀ ਸੜਦੀ ਹੈ ਪਾਣੀ ਦਾ ਖਰਚਾ ਤੋਂ ਹੀ ਨਹੀਂ ਹੁੰਦਾ ਓਏ ਓਏ ਤੱਲੂ ਵੇ ਤੇਰਾ ਹੁਣ ਤਾਈ ਖਾਦੀ ਰੱਖ ਬੋਟ ਬੰਨੀ ਮੈਨੂੰ ਮੌਤ ਹੀ ਨਾ ਆ ਗਈ ਜਦੋਂ ਮੈਂ ਤੇਰੇ ਨਾਲ ਸ਼ਾਦੀ ਕੀਤੀ ਐ ਚੱਟੋਂ ਵੇ ਤਾਂ ਤੂੰ ਮਹੀਨਾ ਨਹੀਂ ਆਈ ਹਿੱਤ ਦੋ ਜੋੜਾ ਸੂਈਆਂ ਦਾ ਲਈ ਆਵੀਂ ਹਣੂਆਂ ਦੇ ਵਿੱਚੋਂ ਮੈਂ ਥੜਣੇ ਨੂੰ ਸੱਸਿਆ ਪਿੱਛੇ ਪਤਾ ਲੱਦਾ ਅਮਰੂਦਾਂ ਦੇ ਦਾਣੇ ਥੜੇ ਦੀ ਰਾਨੀ ਤੂੰ ਤੇ ਤੈਨੂੰ ਆਖਣਾ ਹੋਰ ਕੀ ਗਵਾੜੀਆਂ ਨੂੰ ਆਖਣਾ ਹੈ ਬਣ ਕੇ ਉੱਥੇ ਸਵੇਲੇ ਤੋਂ ਆਟੇ ਦਾ ਤੀਲਾ ਦੋਂ ਤੇ ਥਾਲ ਆ ਅਮਰੂਦਾਂ ਫੇੜੀ ਜਾਂਦੀ ਆ ਆਟੇ ਤੂੰ ਗੱਲ ਯਾਦ ਆਈ ਆਟੇ ਤੂੰ ਗੱਲ ਯਾਦ ਆਈ ਮੇਰਾ ਨਾਂ ਤੱਲੂ ਦਿਲ ਕੋਈ ਨਹੀਂ ਰੋਟੀ ਪਕਾਉਣ ਤੇ ਮੈਂ ਆਂਦੀਆਂ ਬਈ ਮੇਰੇ ਵਾਸਤੇ ਨਾ ਕਿਰੂ ਪੀਜ਼ਾ ਬਣਾ ਕੇ ਲਾਇਆ ਵਾਹ ਤੱਲੂ ਵਾਹ ਪੀਜ਼ਾ ਵੇਖ ਲਾ ਆਏ ਹੁੰਦੇ ਦਿਲ ਦਿਲਾਂ ਨੂੰ ਜਾਣ ਲੈ ਮੈਨੂੰ ਪਤਾ ਹਾ ਵੀ ਤੇਰਾ ਪੀਜ਼ਾ ਤਾਂ ਦਿਲਾਂ ਦਾ ਵਦਾ ਮੈਂ ਦਰਖਾਣਾ ਨੂੰ ਆਸ ਹੈ 20 ਕਿਲੋ ਪੀਜ਼ਾ ਤਾਂ ਬਣਾ ਦਿਓ ਮੌਤ ਪਵੀ ਵੇ ਦਰਖਾਣਾ ਹੀ ਕਦੀ ਵੀ ਪੀਜ਼ਾ ਬਣਾਇਆ ਹੈ ਉਹ ਦਿਲਖਾਣਾ ਕਦੀ ਪੀਜ਼ਾ ਬਣਾਇਆ ਕਿਸੇ ਟਾਈਮ ਤਾਂ ਕੋਈ ਕੁਦਜੀ ਚੰਗੀ ਗੱਲ ਹੀ ਕਰ ਲਈ ਕਰ ਕੁਝ ਜੀਆਂ ਗੱਲਾਂ ਕਰੇ ਨਾ ਕੁਝ ਜੀ ਚਲੋ ਮੋੜ ਨਾ ਲੋਹਾਰਾਂ ਨੂੰ ਆਸ ਹੈ ਉਹਨਾਂ ਬਈ ਲੋਹੇ ਦਾ ਪੀਜ਼ਾ ਬਣਾਓ ਮੈਂ ਲੋਹੇ ਦਾ ਨਹੀਂ ਹੁੰਦਾ ਮੈਂ ਲੋਹੇ ਦਾ ਲਾਹੌਰੀਆਂ ਕੋਲੋਂ ਮਿਲਵਾਈ ਸੀ ਤੈਨੂੰ ਪੀਜ਼ਾ ਜਿਹੜਾ ਲਾਹੌਰੀਆਂ ਵਾਲਾ ਪੀਜ਼ਾ ਉਹ ਤਾਂ ਤੂੰ ਭੀੜ ਜਾਨੀ ਇਹ ਪਿਆਰਾ ਸੀ ਸਿੱਤ ਦੀ ਰਾਸੇ ਵੀ ਪੀਜ਼ਾ ਹੈ ਥਾਂਦੀ ਤੁਹਾਨੂੰ ਨਾ ਚੱਟੋਂ ਵੇ ਤੇਰੇ ਪੈਸੇ ਲੱਗਦੇ ਨਾ ਤਾਂ ਹੈ ਹੁਣ ਮੈਂ ਲੈ ਕੇ ਖਵਾ ਅੱਜ ਚਲੋ ਠੀਕ ਤੇ ਮੈਂ ਤੇਰੇ ਨਾਲ ਖੁਸ਼ ਹਾਂ ਤੱਲੂ ਤੱਲੂ ਏ ਮਾਕੀ ਲੈ ਕੇ ਹਮ ਸਵੇਂ ਸੀ ਦੀ ਗੱਲ ਦੱਸੀ ਜਾ ਹੈ ਸਿੱਧੀ ਗੱਲ ਦੱਸੀ ਪੀਜ਼ਾ ਮੈਂ ਤੇਰੇ ਤਾਂ ਲਾਇ ਤੇ ਉਸਾਂ ਤੇ ਜਿਹੜੇ ਆ ਪਿਛਲੇ ਅਮਰੂਦ ਪਾਏ ਹਾਂ ਇਹਨਾਂ ਦੇ ਤੂੰ ਨੇੜੇ ਨਹੀਂ ਹੋ ਨਾ ਤਾਂ ਜਿਵੇਂ ਅਮਰੂਦ ਦੇ ਟੋਟੇ ਆਉਂਦੇ ਨੇ ਮੈਂ ਇੰਜ ਤੇਰੇ ਟੋਟੇ ਸਾਰ ਸਲਣੇ ਇੱਕ ਅੱਧੇ ਦੀ ਤਾਂ ਕਸਮ ਨਹੀਂ ਦੇਂਦੇ ਉਹ ਇੱਕ ਅੱਧੇ ਦੀ ਤਾਂ ਕਸਮ ਨਹੀਂ ਉਹ ਨਾ ਵੇ ਵੀ ਦੋ ਤਰਾ ਕਿਲੋ ਭੀੜ ਜਾਵੇਂ ਪਿੱਛੋਂ ਮੋੜ ਅੱਛਾ ਦੋ ਤਰਾ ਕਿਲੋ ਨਹੀਂ ਇੱਕ ਅੱਧਾ ਚਲੋ ਠੀਕ ਹੈ ਰੁੱਤਮ ਹੋਇਆ ਨਾ ਹੋਵੇ ਤਾਂ ਇੱਕ ਅੱਧਾ ਤਾਂ ਮੈਂ ਕੋਈ ਨਹੀਂ ਖਾਵਣਾ ਇੱਕ ਅੱਧੇ ਤੇ ਤਾਂ ਨੂਰੋ ਰਜਦੀ ਵੀ ਕੋਈ ਨਹੀਂ ਚਾਰ ਪੰਜਾਂ ਦੀ ਗੱਲ ਕਰ ਬੈਠਾ ਰਹਾ ਉਹ ਥਾਈ ਜਿਹਦੇ ਵਹਿੰਦਾ ਪਈਆਂ ਮੈਂ ਆਰਾਮ ਨਾਲ ਅਮਰੂਦ ਦੋ ਤਰਾ ਭੀੜ ਲੈਣੀ ਆ ਪੇਟ ਦੀ ਪੇਟ ਪੂਜਾ ਹੋ ਗਈ ਸੀ ਏ ਨੂਰੋ ਉਹ ਤੂੰ ਕਿਵੇਂ ਬੰਨੇ ਤੋਂ ਲੱਗੀ ਹੈ ਉਹ ਤੈਨੂੰ ਮੇਰਾ ਇਤਿਹਾਸ ਹੀ ਕੋਈ ਨਹੀਂ ਹੋਇਆ ਮੈਂ ਲੱਗੀ ਦਾ ਤੂੰ ਚੱਕਰ ਲਾਇਆ ਹੈ ਉਹ ਚੱਕਰ ਕੀ ਲਾਵਾ ਰੜੀਆਂ ਹੋਈਆਂ ਪਈਆਂ ਨਹੀਂ ਹੋਏ ਪਏ ਆ ਕੀ ਬਣ ਆ ਇਸ਼ਾਰਾ ਦੇ ਐ ਸੀਨੇ ਤੇ ਐਡਾ ਬਰਫ ਦਾ ਬੁਲਾ ਕਹੀ ਏ ਸੀਨੀ ਏ ਔਰ ਬਾਹ ਦੀ ਬਰਫ ਬਹੁ ਇਸ ਤੇ ਓ ਬਾਵੇਂ ਸੀਨੀ ਏ ਉਹ ਤਾਂ ਸੀਨੀ ਏ ਕੀ ਬਣ ਆ ਜੈ ਤੂੰ ਲੱਗੀ ਏ ਨਖਰੇ ਨਾਲ ਐਂ ਕਰਕੇ ਆਇਓ ਮਲਗੀ ਓ ਮਲਗੀ ਮਾਇਆ ਤੇ ਨਹੀਂ ਐਂ ਵਾਲ ਖੁਰਕੇ ਹੀ ਤੂੰ ਐਂ ਬੜਾ ਦੂਰ ਲੁਸਦਾ ਰਿਆ ਗੱਲ ਸੁਣ ਹੁਣ ਹਟ ਗਈ ਕਿ ਤਈ ਓਏ ਹਟ ਗਈ ਏ ਇੱਦੇ ਜਾਂਦੀ ਏ ਓ ਤੋ ਰਹਿ ਜਾਵਣਾ ਪਿੱਛੇ ਮਲੰਗੀ ਓ ਮਲੰਗੀ ਜੰਡੀ ਜਾ ਜਾਵਣੀ ਏ ਤੋ ਰਹਿ ਜਾਵਣੀ ਇਹਨਾਂ ਤੁਸੀਂ ਦੇਖਾ ਓ ਖਲੋ ਇਦੇ ਜਾ ਕਰੋ ਟੁੱਟ ਮਰੋ ਆ ਨਹੀਂ ਹੋ ਗਈ ਅੱਛਾ ਗੱਲ ਸੁਣ ਗੱਲ ਸੁਣ ਹਾਂ ਮੈਂ ਜਾਂਦਾ ਪਿਆ ਹਾਂ ਮੈਂ ਅੱਖੇ ਕਿ ਮਲੰਗੀ ਨਹੀਂ ਆਇਆ ਅੱਛਾ ਤੂੰ ਜਿਵੇਂ ਪਰਸ ਗਿਆ ਵਾਜਦ ਨਹੀਂ ਆਇਆ ਮੈਂ ਤੇ ਇਸ ਤੋਂ ਪੁੱਛਿਆ ਮੈਂ ਕਿ ਵਾਜਦ ਨਹੀਂ ਆਇਆ ਉਹਨਾਂ ਕਿ ਕਿਉਂ ਮੈਂ ਕਿ ਉਹਦੇ ਕੋਲ ਟੀਕਾ ਪੁੱਛਣਾ
ਵਟਿੰਦਾਰਾਂ ਦੇ ਥੰਨਾ ਦੇ ਕੇ ਬਹਿ ਜਾ ਦੋ ਮੈਂ ਵੀ ਤੂੰ ਚੁੱਪ ਕਰਕੇ ਨਾ ਉੱਥੇ ਬਹਿ ਜਿਵੇਂ ਮੈਂ ਜਾਣਾ ਨਾ ਹੁਕੜਾ ਹੈ ਕਿਸੇ ਕੋਲ ਸਿਗਰਟ ਹੈ ਉਹ ਮੈਂ ਪੁੱਛੀ ਰੱਖਣਾ ਮੋੜ ਰੱਖਣਾ ਓਏ ਉੱਕਾ ਤੂੰ ਪੀਣਾ ਹੈ ਉਹ ਨਹੀਂ ਉਹ ਮੈਂ ਪੀਂਦਾ ਨਹੀਂ ਮੈਂ ਐਵੇਂ ਪੁੱਛੀ ਰੱਖਣਾ ਉਹ ਪੀਵੀ ਨਾ ਉਹ ਆਪ ਪੀਂਦੇ ਨਹੀਂ ਉਹ ਕੁੱਤੇ ਦੇ ਮੂੰਹ ਨੜੀ ਗੱਸ ਦਿੰਦੇ ਨਹੀਂ ਬਾਵੇਂ ਨੂਰੋ ਕੁੱਤੇ ਦੇ ਮੂੰਹ ਚਗਤ ਲੈ ਮੈਂ ਤਾਂ ਪੀ ਜਾਵਣਾ ਕਿਉਂਕਿ ਮੈਂ ਉਸ ਤੇ ਮਰਨਾ ਪਰ ਮੈਨੂੰ ਮਰਨ ਦਾ ਮੌਕਾ ਨਹੀਂ ਦਿੰਦੀ ਪਈ ਤੇ ਨੂਰੋ ਮੁੱਢੋ ਰੀ ਕੁੱਤੇ ਦੇ ਮੂੰਹ ਕਿਉਂ ਗੱਤੇ ਇੱਕ ਵਾਰੀ ਜੁਗਾਤ ਲੈ ਜਨਾਬ ਦੇ ਮਾਰਿਆ ਤੂੰ ਤਾਂ ਮਰਨ ਦਾ ਹੀ ਚਕਲਾ ਹੈ ਐਡਾ ਬੇਵਕੂਫ ਆਹ ਵੇਖ ਲਈ ਤੂੰ ਤੇ ਜਾਣਾ ਯਾਰ ਮੈਂ ਜਾਂਦਾ ਪਿਆ ਯਾਰ ਨਾ ਜਾ ਹਾਏ ਵਾਜੀ ਤੈਨੂੰ ਤੇਰੇ ਨੇੜੇ ਨਹੀਂ ਆਵਣਾ ਤੂੰ ਤਾਂ ਘੋੜੋ ਹੋ ਉਹਨੇ ਉਹਨੂੰ ਪਤਾ ਹੈ ਮਲੰਗੀ ਸੋਹਣਾ ਹੈ ਜਵਾਨ ਹੈ ਆਈ ਪੀਏ ਹੈ ਸੋਹਣਾ ਜਿੱਥੇ ਨਹੀਂ ਜਾਵਣਾ ਆ ਲੁੰਗੀ ਮੈਂ ਉਸੇ ਵਾਸਤੇ ਲਈਏ ਹਾਏ ਹਾਏ ਉਹ ਨੂਰੋ ਨੂਰੋ ਤੇਰੀਆਂ ਟੋਰਾ ਤੇਰਾ ਆਵਣ ਤੇਰਾ ਜਾਵਣ ਮਲੰਗੀ ਵਰਦਾਰ ਮਲੰਗੀ ਅੱਲਾ ਮੇਰਿਆ ਇਹੋ ਨੂਰੋ ਮਿੰਡ ਬਖੇ ਛੋੜ ਕਿਹੜਾ ਕਾਲਾ ਟਿੱਟਣ ਜਿਹਾ ਘੋੜਾ ਅਸੀਂ ਕਰਕੇ ਜਿੱਥੇ ਉਹਦੇ ਕੋਲ ਜਾਵਣਾ ਹੈ ਨਾ ਉਸ ਮੈਨੂੰ ਆਖਣਾ ਆ ਮਲੰਗੀ ਮੈਂ ਕਰਨਾ ਚਾਲੋ ਮਲੰਗੀ ਉੱਥੇ ਉਹ ਮਲੰਗੀ ਉਹ ਜਿੱਥੇ ਤੂੰ ਬੈਠਕ ਤੇ ਠਾਏ ਪੰਮਨਾ ਤੂੰ ਅਗਾ ਕੀ ਕਰਨਾ ਉਹ ਕੱਖ ਨਾ ਰਹੀ ਉਹ ਖਲੋ ਮੈਂ ਵੀ ਆਵਣਾ ਚਾਲੋ ਮਲੰਗੀ ਅੰਦਾਜ਼ ਲਾ ਤਰੇ ਘੰਟੇ ਹੋ ਗਏ 10 ਮਿੰਟਾਂ ਚ ਮੈਂ ਆਈ ਤੂੰ ਆਪਣੀ ਹੁਣ ਮੈਂ ਤਾਂ ਪੜਿਆ ਖਲਾ ਉਹ ਦਿੱਤਿਆ ਮੈਨ ਸ਼ੱਕ ਕਿੰਝ ਹੀ ਪਾਉਂਦਾ ਇਸ ਤਨ ਜ਼ਲੀਲ ਜ਼ਲੀਲ ਕਰ ਕਰਕੇ ਹੀ ਮਾਰਨ ਆਈ ਆ ਇਹ ਪੱਕੀ ਗੱਲ ਇੱਕ ਵਾਰੀ ਆਹ ਲੈ ਤੈਨ ਮੈਂ ਟਾਈਮ ਵੇਖਿਆ ਸਾ ਤਾਂ ਤੇਰੀ ਅੱਖੀ ਖੋਲ ਸਨ ਇਹ ਤੂੰ ਕਿਹਦੀ ਤਸਵੀਰ ਵੇਖਦਾ ਪਿਆ ਜੇ ਨੂੰ ਤੂੰ ਆਦਾ ਪਿਆ ਕਿ ਦਿੱਤਿਆ ਤੋ ਮੈਨ ਜ਼ਲੀਲ ਹਯਾਤੀਆਂ ਕਿਤੇ ਹੁਣ ਵੀ ਖਾ ਬੰਦ ਹੋ ਗਿਆ ਔਰ ਟਾਈਮ ਮੈਂ ਵੇਖਦਾ ਪਿਆ ਸੂੰ ਕਿਤਨੇ ਵਜੇ ਤੂੰ ਮੇਰੇ ਨਾਲ ਕਾਲ ਕੀਤੀ ਆਈ ਤੂੰ ਟਾਈਮ ਕੋਈ ਨਾ ਵੇਖਦਾ ਪਿਆ ਤੂੰ ਕਿਸੇ ਹੋਰ ਦੀ ਤਸਵੀਰ ਵੇਖਦਾ ਪਿਆ ਜੇ ਨਾ ਤੂੰ ਗੱਲ ਪਿਆ ਕਰਿੰਦਾ ਹੈ ਵਾਹ ਭਾਈ ਵਾਹ ਜੇ ਜ਼ਲੀਲ ਕਾਟ ਛੋੜਿਆ ਹੈ ਵਾਹ ਭਾਈ ਵਾਹ ਮੈਂ ਟਾਈਮ ਵੇਖਦਾ ਪਿਆ ਮੇਰਾ ਮੋਬਾਈਲ ਚੈੱਕ ਕਰ ਲੈ ਕਿਹਦੀ ਤਸਵੀਰ ਹੋਵੇ ਤੇਰੇ ਸਿਰ ਦੀ ਕਸਮ ਮੇਰੀ ਕੁੜੀ ਕਸਮ ਨਾ ਚਾ ਮੈਂ ਤੇਰੀ ਗੱਲ ਤੇ ਕੋਈ ਇਤਬਾਰ ਕੋਈ ਨਹੀਂ ਹੁਣ ਮੈਂ ਇੱਥੇ ਆਉਂਦੀ ਵੀ ਤੂੰ ਉਹ ਨਾ ਦੱਪਿਆ ਮੈਂ ਤੇਰੇ ਪਿੱਛੇ ਮਰ ਗਿਆ ਤੇ ਮੇਰੇ ਨਾਲ ਤੂੰ ਗੱਲਾਂ ਪੱਕੀਆਂ ਕਰਕੇ ਤੇ ਸਿਮਰਨ ਕੌਣ ਸਿਮਰਨ ਇਤਬਾਰ ਤੇ ਭਰੋਸਾ ਬੜੀ ਚੀਜ਼ ਹੁੰਦਾ ਈ ਮੈਂ ਤੇਰੇ ਪਿੱਛੇ ਆਪਣੇ ਵਿਰਾਹ ਨਾਲ ਗੱਲ ਕੀ ਕਰੂੰ ਆਮ ਕਿ ਮੈਂ ਦਿੱਤੇ ਨਾਲ ਹੀ ਸਿਰਫ ਸ਼ਾਦੀ ਕਰਨੀ ਤੇ ਦਿੱਤਾ ਅਗਾ ਨਵੀਆਂ ਲਾਈ ਵਦਾ ਠੀਕ ਹੈ ਲਾ ਅਗਾ ਸਿਮਰਨ ਨਰਾਜ਼ ਨਾ ਹੋਈ ਕਰ ਤੂੰ ਮੇਰਾ ਕੋਈ ਸਬੂਤ ਫੱਦਿਆ ਕਿ ਨਾ ਹੀ ਮੈਂ ਕਿਸੇ ਨਾਲ ਖਲੋਤੇ ਵੇਖੇ ਮੈਂ ਰਾਤ ਦੇ ਉਤਿਆਂ ਦਾ ਨਾਮ ਮੇਰੀ ਜ਼ਬਾਨ ਤੇ ਸ਼ਾਲਾ ਕਿਸੇ ਹੋਰ ਦਾਵੇ ਤਾਂ ਮੇਰੀ ਜ਼ਬਾਨ ਸੜੇ ਸੱਚੀ ਸੱਚੀ ਮੁੱਚੀ ਚਲ ਠੀਕ ਹੈ ਮੈਂ ਤੇਰੀ ਗੱਲ ਤੇ ਇਤਬਾਰ ਕਰ ਲੈਣੀ ਇਹ ਗੱਲ ਕਦੀ ਸੋਚੀ ਨਾ ਠੀਕ ਹੋ ਗਿਆ ਜਿਸ ਦਿਨ ਮੈਂ ਆਪਣੀ ਅੱਖੀ ਨਾਲ ਵੇਖ ਲਾ ਮੈਂ ਉਸ ਦਿਨ ਮੇਰੇ ਨਾਲ ਗੱਲ ਕਰੀ ਤੇ ਜ਼ਿੰਦਗੀ ਮੇਰਾ ਸਲਾਮ ਨਾ ਲੱਗਾ ਹਾਜੀ ਤੂੰ ਵੀ ਕੋਈ ਨੂੰ ਬਸ ਕਰੋ ਆਖੇ ਅੱਖੀ ਨਾਲ ਵੇਖ ਲਾ ਮੈਂ ਇਤਮਾਦ ਕਰਨਾ ਕਦੀ ਸਿੱਖ ਲੈ ਆ ਨਾ ਆਉਣ ਵਾਲਾ ਟਾਈਮ ਤੇਰਾ ਚੰਗਾ ਗੁਜ਼ਰਦਾ ਹਾਲਾ ਠੀਕ ਹੋ ਗਿਆ ਹੁਣ ਤੂੰ ਦੱਸ ਇੱਥੇ ਮੈਨੂੰ ਕਿਉਂ ਸਦਾਇਆ ਹੁਣ ਇਹ ਮੈਂ ਦੱਸੋ ਬਈ ਮੇਰਾ ਹੁਣ ਗੁਜ਼ਾਰਾ ਨਹੀਂ ਤੇਰੇ ਬਗੈਰ ਅਗਰ ਮੇਰੇ ਨਾਲ ਸ਼ਾਦੀ ਕਰਨੀ ਹੈ ਤਾਂ ਹਾਂ ਕਰ ਇਹ ਲਾਰੇ ਲੱਪੇ ਜਿਹੜੇ ਨਾ ਇਸ ਤੇ ਹੁਣ ਬਾਕੀ ਦੀ ਜ਼ਿੰਦਗੀ ਮੇਰੇ ਕੋਲ ਕੋਣ ਗੁਜ਼ਰਦੀ ਤੇ ਸ਼ਾਦੀ ਕਰਨੀ ਤਾਂ ਤੋਂ ਕਰਨੀ ਹੈ ਨਾ ਮੇਰੇ ਵਿਰਾਹ ਨਾਲ ਆ ਕੇ ਗੱਲ ਕਰ ਪਹਿਲੇ ਤੂੰ ਗੱਲ ਆਪਣੇ ਵਿਰਾਹ ਨਾਲ ਕਰਨੀ ਉਹਦੀ ਪੋਜੀਸ਼ਨ ਵੇਖ ਕੇ ਤੇ ਵਾ ਤਾਂ ਅਗਲੀ ਗੱਲ ਮੈਂ ਤੁਹਾਨੂੰ ਕਰਾਂ ਮੈਂ ਉਹਨਾਂ ਨਾਲ ਕਿਵੇਂ ਗੱਲ ਕਰਾਂ ਮੈਂ ਆਪਣੇ ਵਿਰਾਹ ਨੂੰ ਮੂੰਹ ਚਾੜ ਕੇ ਆਂਕੇ ਕਿ ਭਾਈ ਮੈਂ ਇੱਕ ਜਗ੍ਹਾ ਤੇ ਸ਼ਾਦੀ ਕਰਨੀ ਮੈਨੂੰ ਛੋਰ ਪਸੰਦ ਹੈ ਤੋ ਜ਼ਹਨ ਲੱਖ ਲਾਨਾ ਤੈ ਤੋ ਤੂੰ ਦੀ ਹੈ ਇੰਜ ਮੈਂ ਕਿਵੇਂ ਗੱਲ ਕਰਾਂ ਤੂੰ ਗੱਲ ਕਰ ਜਿਹੜਾ ਅੱਜ ਕੱਲ ਦਾ ਦੌਰ ਆ ਨਹੀਂ ਗਿਆ ਹਾਂ ਉਹ ਹੁਣ ਧੀਆਂ ਬੋਲ ਪਾਉਂਦੀਆਂ ਨੇ ਉਹ ਪਹਿਲੇ ਦੌਰਾਂ ਪੁਰਾਣੇ ਜਿਹੜੀਆਂ ਧੀਆਂ ਸ਼ਰਮ ਹਯਾ ਰੱਖਦੀਆਂ ਨੇ ਪਰ ਨਹੀਂ ਮੇਰੇ ਕੋਲ ਨਹੀਂ ਅਜੇ ਤਾਈ ਉਹ ਹਿੰਮਤ ਤੂੰ ਗੱਲ ਕਰ ਮੇਰੇ ਵਿਆਹ ਨੂੰ ਟੱਕਰ ਤੇ ਕਿਸੇ ਨੂੰ ਆ ਕੇ ਅੱਜ ਕੱਲ ਦਾ ਰਿਵਾਜ ਬਣ ਗਿਆ ਦੀਆਂ ਜਿਹੜੀਆਂ ਉਹਨਾਂ ਦੀ ਸਲਾਹ ਨਾਲ ਮਾਂ ਪਿਓ ਰਿਸ਼ਤੇ ਕਰਾਂਦਾ ਹਾਲਾ ਠੀਕ ਹੈ ਮੈਂ ਗੱਲ ਕਰਸਾ ਹੁਣ ਮੈਂ ਜਾਣੀ ਹੂੰ ਮੇਰੇ ਵਿਰਾਹ ਦੇ ਘਰ ਆਵਣ ਦਾ ਟਾਈਮ ਹੋ ਗਿਆ ਅੱਛਾ ਠੀਕ ਹੈ ਹਾਂ ਬਰਲ ਕਰੀ ਜ਼ਰੂਰ ਹਾਲਾ ਠੀਕ ਹੈ ਕੌਣ ਨਾਲ ਹੈ ਕੋਈ ਵੀ ਨਹੀਂ ਤੇ ਤੂੰ ਕਿਉਂ ਇਹ ਗੱਲ ਪੁੱਛਦਾ ਪਿਆ ਇਹ ਉੱਥੇ ਬਾਏ ਬਾਏ ਕਿ ਸਾਨੂੰ ਕੋਈ ਸਕਿਆ ਤੇਰੇ ਸਾਈ ਨਾਲ ਸ਼ੇਰ ਖਪਾ ਖਪਾ ਤੇ ਕੱਟੀਆਂ ਕੱਦਾਂ ਨਾਲ ਸਾਨੂੰ ਪਿਆਰ ਹੈ ਜਾਂ ਤੇਰੇ ਸਾਈ ਨਾਲ ਤਾਂ ਪਿਆਰ ਹੈ ਵੇ ਮੈਂ ਤੈਨੂੰ ਮਿੰਨਤ ਕੀਤੀ ਤੂੰ ਮੇਰੇ ਘਰ ਵਾਲੇ ਦੇ ਕੋਲ ਉਭਾ ਹੈ ਹੈ ਤੇਰੇ ਕੋਲ ਜੇ ਮਿੰਨਤਾ ਕਰ ਤਰਲੇ ਕਰ ਮੇਰੀ ਖਾਤਰ ਕਿ ਮੈਂ ਤੇਰੇ ਦੇ ਸਨੇਹਾ ਗਲੇ ਆਈ ਮੌਤ ਪਿਆ ਬਸ ਦਿਲ ਕਰਿੰਦਾ ਵੀ ਤੂੰ ਅੱਖੀ ਦੇ ਸਾਹਮਣੇ ਰਵੇ ਵੇ ਟੁੱਟ ਮੋਇਆ ਵੇ ਟੁੱਟ ਮੋਇਆ ਤੇਰਾ ਕੱਖ ਨਾ ਰਵੇ ਖਾਣਾ ਖਰਾਬ ਹੋ ਜਾ ਵੀ ਮੈਂ ਤੇਰੀ ਭੈਣ ਆ ਹ
ਹੈ ਕਈ ਦਿਨ ਤੇ ਅੱਖ ਰੱਖੀ ਵਾ ਤੇ ਬਹਿਣ ਤੇ ਮੈਂ ਸਹੀ ਆਂਦੀ ਪਈ ਹਾਂ ਤੇਰੇ ਘਰ ਦੀਆਂ ਬਹਿਣਾ ਕੋਈ ਨਹੀਂ ਓਏ ਹੈਂ ਤੇਰੇ ਰੰਗੀ ਤੇ ਕੋਈ ਨਹੀਂ ਨਾ ਵੇ ਤੂੰ ਲੋਕਾਂ ਦੀਆਂ ਤੜੇ ਸੇ ਤੇ ਤੇਰੀਆਂ ਨੂੰ ਲੋਕ ਤੜੇ ਸਣ ਵਤ ਕੀ ਕਰੇ ਸੇ ਆ ਜੈਨ ਖਲੋ ਵੱਡੀ ਹਾਂ ਬਸ ਕਰ ਵੇ ਬਸ ਕਰ ਹੈ ਜੈਨ ਮਲੂ ਮੰਦਾ ਮੇਰੇ ਬੋਰਡ ਤੇ ਰਾਏ ਵੇਰੀ ਤੇ ਇਸ਼ਾਰਾ ਕੀਤਾ ਤੇ ਮੈਂ ਆ ਕੇ ਤੇ ਪਿੱਛੇ ਪਿੱਛੇ ਤੈਨੂੰ ਇਸ਼ਾਰਾ ਕੀਤਾ ਹਾਂ ਤੈਨੂੰ ਇਸ਼ਾਰਾ ਕੀਤਾ ਵੇ ਤੇਰਾ ਕੱਖ ਨਾ ਰਵੇ ਤੈਨੂੰ ਮੈਂ ਇਸ਼ਾਰਾ ਕਿਉਂ ਕਰਨਾ ਤੂੰ ਕੀਤਾ ਨਹੀਂ ਇਸ਼ਾਰਾ ਕੀ ਤੇ ਮੈਂ ਚੱਗਾ ਲਾਂ ਜਿਹੜਾ 2-2 ਘੰਟੇ ਉੱਥੇ ਬੈਠਾ ਰਹਿੰਦਾ ਤਾਂ ਤੈਨੂੰ ਪਤਾ ਹੀ ਪਿੱਛੋ ਖਲੋ ਚੱਟ ਹੋਵੇਂ ਇਸ਼ਾਰਾ ਤੂੰ ਹੈ ਤੈਨੂੰ ਪੂਰੇ ਥੇ ਦੇ ਵਿੱਚ ਹੋਰ ਕਾਇ ਨਹੀਂ ਲੱਭੀ ਆਇਆ ਨੂਰੋ ਹੀ ਜੱਲੀ ਹੋਈ ਹੈ ਸਾਰਿਆਂ ਨੂੰ ਆਦ ਨਾ ਹੋ ਗਈ ਬਈ ਵੇ ਮੈਂ ਡੀ ਖੱਚਾ ਵੇ ਮੈਂ ਤੱਲੂ ਦੀਆਂ ਹੋਰ ਮੈਂ ਕਿਸੇ ਦੀ ਕੋਈ ਨਹੀਂ ਉਸ ਦੀ ਵੀ ਰਾਓ ਇਹ ਮੈਂ ਗੱਲ ਨਹੀਂ ਕਰਦਾ ਪਿਆ ਹਵੇ ਤੁਹਾਡੇ ਚ ਰਿਵਾਜ ਹੈ ਉਹ ਰਿਵਾਜ ਨਹੀਂ ਅੱਛਾ ਨਹੀਂ ਓਏ ਆਪਣੀਆਂ ਗੱਲਾਂ ਮੈਨੂੰ ਕਿਉਂ ਆ ਕੇ ਦਸੰਦੇ ਹੋ ਅਤਰਟ ਮੋਏ ਕੱਖ ਨਾ ਰਵੇ ਤੁਹਾਡਾ ਖਾਨਾ ਖਰਾਬ ਹੋਵੇ ਤੱਲੂ ਦਾ ਯਾਰ ਹੁੰਦਾ ਨਾ ਮੈਂ ਤੇਰੀ ਤਬੀਅਤ ਸਾਫ਼ ਕਰ ਸਕਦਾ ਹਾਂ ਸੁਭਾਨ ਅੱਲਾ ਤੱਲੂ ਦਾ ਹਯਾ ਨਾ ਹੁੰਦਾ ਤੱਕ ਤੇ ਮਲੂਮਾ ਦਾ ਚੱਕੇ ਤੱਲੂ ਦਾ ਹਯਾ ਕੀਤੀ ਬਣਾ ਮੌਤ ਪਿਆ ਨਾ ਹੋਵੇ ਜਿਹੜਾ ਨਾ ਮੈਂ ਜਾਣਦਾ ਸਾਰਾ ਐਡੇ ਤੋਂ ਤੂੰ ਬੜੀ ਉਸਤਰੀ ਹੈ ਹਾਂ ਕੀ ਜਾਣਦਾ ਬਲੰਗੀ ਵਾਲੀ ਗੱਲ ਦਾ ਵੀ ਮੈਨੂੰ ਪਤਾ ਹੈ ਬਲੰਗੀ ਵਾਲੀ ਗੱਲ ਦਾ ਵੀ ਪਤਾ ਹੈ ਜਿਹੜਾ ਅਮਰੂਦ ਤੂੰ ਖਾਂਦੀ ਹੈ ਤੇ ਪੈਸੇ ਈਜ਼ੀ ਪੈਸਾ ਕਰਾਈਂਦੀ ਹੈ ਮੈਂ ਕੋ ਅੰਨਾ ਕੀ ਉਹ ਕੂੜ ਮਰਿੰਦਾ ਉਹ ਕੂੜ ਮਰਿੰਦਾ ਕਈ ਨੂੰ ਮਲੰਗੀ ਨੂੰ ਲਾ ਕੇ ਆ ਮੇਰੇ ਮੂੰਹ ਉੱਤੇ ਮੈਂ ਤੈਨ ਬੁਲਾਵਣਾ ਹੈ ਨਾ ਤੂੰ ਮੇਰੇ ਮਿਆਰ ਦੀ ਨੂੰ ਸੁਭਾਨ ਤੈਨ ਫਸ ਜਾਣਾ ਵਾ ਤੇਰੇ ਮਿਆਰ ਦੀ ਹਾਂ ਹੈ ਨਾ ਫਸ ਤਾਂ ਮੈਂ ਤੇਰੇ ਮਿਆਰ ਦੀ ਕੋਈ ਉਹ ਮੈਂ ਚੈੱਕ ਕੀਤਾ ਵੈਸੇ ਤੈਨੂੰ ਮਗਰੂ ਲੈ ਬੰਜ ਮੂੰਹ ਕੋਰ ਛੁੜੇ ਸਭ ਕਾਲੇ ਮੂੰਹ ਵਾਲੇ ਮੈਨੂੰ ਕਿਸੇ ਬੰਦੇ ਆਖਿਆ ਆਈਓ ਜਈ ਨਹੀਂ ਤੇ ਮੈਂ ਆਖਿਆ ਚਲੋ ਚੈੱਕ ਕਰ ਲੈਨੇ ਆ ਮੈਂ ਤਾਂ ਤੈਨੂੰ ਗੱਲ ਕੀਤੀ ਅੱਲਾ ਮਾਫੀ ਦੇ ਮੈਂ ਤੇਰੇ ਖਰਾਬੇ ਟਰਾਈਆਂ ਕਰ ਆਪਦੀਆਂ ਘਰ ਦੀਆਂ ਤੇ ਨੂਰੋ ਤੇ ਕਿਉਂ ਟਰਾਈਆਂ ਕਰੈਂਦਾ ਵਾਲਾ ਤੂੰ ਹੀ ਘਰ ਦੀ ਹੈ ਤੂੰ ਕਿਹੜੀ ਬੈ ਤੇਰੇ ਘਰ ਦੀਆਂ ਹਾਂ ਅਰੜੀ ਉਹ ਬੰਨੇ ਸ਼ਾਲਾ ਬੰਦਿਆਂ ਦਾ ਤਾਂ ਉਵੇਂ ਸ਼ਹੂਰ ਫੇਟ ਗਿਆ ਕੱਖ ਨਾ ਰਮਲੇ ਚੰਗੀਆਂ ਭੈਲਾ ਹੀ ਸਮਾਣੀਆਂ ਟੁਰੀਆਂ ਉਹਦੀ ਨੂੰ ਛਿੜੇ ਦੇ ਬਦਲ ਪਤਾ ਨਹੀਂ ਮੈਂ ਮੈਂ ਨਾ ਕਰ ਹਾਂ ਮਗਰੂ ਲਾ ਵਾ ਤੇ ਕਾਲਾ ਮੂੰਹ ਵਾਲੇ ਆ ਜੇ ਦੌਰੇ ਆ ਹਾਏ ਹਾਏ ਮਰ ਜਾਵੇਂ ਇਹ ਬੰਦੇ ਬੇ ਬੱਤੇ ਨਾ ਹੁੰਦੇ ਤਾਂ ਦੁਨੀਆ ਤੇ ਲੋਕਾਂ ਦੀ ਇਸ ਤਾਂ ਬੱਚੀਆਂ ਵਧੀਆਂ ਨਾ ਮੈਣਾ ਰੋਟ ਮੋਏ ਨਾ ਹੋਵੇਂ ਤਾਂ ਠੀਕ ਹੋਇਆ ਏ ਕੀ ਹੋ ਬਣਾਈ ਇਹ ਪੁੱਛ ਵੀ ਕੀ ਨਹੀਂ ਹੋਇਆ ਮਤਲਬ ਹੋਰ ਨਾਲ ਨੂੰ ਗੋਡੇ ਨਾਲ ਲੈ ਕੇ ਬਾਓ ਉਹ ਦੋਨੇ ਨਾਲ ਸੇ ਨੂੰ ਲੈ ਕੇ ਬੈਠਾ ਸੁਣਾ ਹੋਰ ਨਾਲ ਨੂੰ ਦੋੜਾ ਸੁਣਾ ਉਹ ਨਾਲ ਨੂੰ ਮਾਤ ਪਵੇ ਉਹ ਤੇਰੇ ਦੋੜਾ ਸੁਣਾ ਨਹੀਂ ਹੁੰਦੇ ਹੋਰ ਉਹ ਤੇਰੀ ਰਨ ਤੇ ਅੱਖ ਰੱਖੀ ਮਦਨ ਬਲਾ ਦੋ ਦਿਓ ਹੁਣ ਕਿਹੜਾ ਵਾਜੂ ਆਈ ਵਾਜੂ ਕਾਣਾ ਕਾਲੇ ਮੂੰਹ ਵਾਲਾ ਕਾਲੇ ਬਤਾਉਂਗਾ ਹੈ ਤੈਨੂੰ ਸ਼ਰਮ ਤੇ ਹਿਆ ਨਹੀਂ ਆਇਆ ਮੈਂ ਰਸਤੇ ਚੰਦੀ ਪਈਆਂ ਮੂੰਹ ਉਸ ਮੈਨੂੰ ਛੇੜੇ ਆਈ ਉਸ ਮੈਨੂੰ ਤੰਗ ਕੀਤਾ ਹੈ ਮੈਨੂੰ ਆਦਤ ਮੋਸਤ ਛੇੜਿਆ ਤੇ ਹੋਰ ਪੈਸੇ ਦਾ ਕਿ ਛੇੜਿਆ ਕਿਹਦੀ ਗੰਦੀ ਸੋਚ ਹੈ ਤੇਰੀ ਹੈ ਪੈਸੇ ਦੇਵੇ ਆ ਤੈਨੂੰ ਬਾ ਛੇੜਿਆ ਮੇਰੇ ਹੱਥਾਂ ਦਾ ਮਤਲਬ ਇਹ ਹੈ ਵੀ ਤੀਵੇਂ ਛੇੜਿਆ ਕਿਵੇਂ ਛੇੜਿਆ ਸੁ ਮੌਤ ਦੀਆਂ ਸਿੱਧੀਆਂ ਗੱਲਾਂ ਕੱਢੀ ਬੈਠਾ ਹੁੰਦਾ ਕਿ ਮੋਸਤ ਛੇੜਿਆ ਨਹੀਂ ਉਸੇ ਰਹੀ ਤਰ ਤੇ ਹੱਥ ਫੜਿਆ ਵੇ ਉਸ ਮੈਨੂੰ ਆਖਿਆ ਮੇਰੇ ਨਾਲ ਪਿਆਰ ਕਰ ਮੇਰੇ ਨਾਲ ਦੋਸਤੀ ਕਰ ਅੱਛਾ ਤੂੰ ਜਵਾਬ ਦਿੱਤਾ ਉਸੇ ਮੈਂ ਤੁਹਾਨੂੰ ਉਹ ਸੁਣਾਈਆਂ ਜਿਹੜੀਆਂ ਕਦੀ ਕਿਸੇ ਨੂੰ ਕਹਿ ਨਾ ਸੁਣਾਈਆਂ ਤੇਰੇ ਉੱਤੇ ਪੱਥਰ ਤੇ ਨਾ ਹਾਂ ਫਖਰ ਰੱਖਿਆ ਕਰਦੇ ਹੋ ਜਿਹੜਾ ਬੰਦਾ ਇੱਕ ਦਾ ਖੂਸੋੜ ਮਲੰਗੀ ਜਾਈ ਬੱਲਾ ਤੂੰ ਦੋ ਦਿਓ ਜੇ ਦਉ ਤੂੰ ਤਾਂ ਨਹੀਂ ਰਜਦਾ ਓਏ ਮੇਰੇ ਉੱਤੇ ਅੱਖ ਰੱਖੀ ਬਦਾਈ ਜਿਵੇਂ ਟੁਰਦੀਆਂ ਮਗਰੂ ਖੀਸੂ ਲਾਈ ਬਦਾ ਚਾਂਦੀ ਤੀਏ ਮੈਨੂੰ ਵੇ ਦੱਸ ਮੈਂ ਚਾਹ ਮਾਰਾਂ ਜਾ ਤੇ ਇਹਨਾਂ ਨੂੰ ਮਾਇਆ ਤੈਨੂੰ ਆਦੀ ਪਈ ਇਹਨਾਂ ਦਾ ਤਾਂ ਉਹ ਇਲਾਜ ਕਰ ਵੀ ਸਾਰੀ ਜ਼ਿੰਦਗੀ ਕਿਸੇ ਦੀ ਧੀ ਭੈਣ ਨੂੰ ਛੇੜਨ ਨਾ ਮੈਂ ਤੈਨੂੰ ਦੱਲ ਦੱਸਾਂ ਇਹਨਾਂ ਦਾ ਮੈਂ ਉਹ ਇਲਾਜ ਕਰੇ ਸਾਂ ਇਹ ਤੈਨੂੰ ਵੇਖ ਤੇ ਰਾਹ ਤੂੰ ਵੀ ਥੱਲੇ ਥਲੋ ਸੇ ਤੇ ਤੈਨੂੰ ਤਰਾਏ ਵਾਰ ਰਿਆ ਸਨ ਸਾਡੀ ਦੀਨ ਦੁਨੀਆ ਦੀ ਭੈਣ ਸਾਡੀ ਦੀਨ ਦੁਨੀਆ ਦੀ ਮਾਂ ਸਾਡੀ ਦੀਨ ਦੁਨੀਆ ਦੀ ਮੁੜ ਖੁਸ਼ ਹੈ ਮੈਂ ਤਾਂ ਖੁਸ਼ ਹਾਂ ਹੈ ਮੈਂ ਤੈਨੂੰ ਵਾ ਤੋਸ ਦੇ ਆਪਣਾ ਪੱਕਾ ਘਰ ਵਾਲਾ ਸਮਝੇ ਸਾਂ ਜੇ ਤਾਂ ਤੂੰ ਮੇਰੀ ਗੈਰਤ ਕਰੇ ਸੇ ਹਾਂ ਚੱਲ ਦੋੜਾ ਥੋਟ ਮੋੜ ਮੇ ਤੇਰੇ ਗੋਡੇ ਕੁੱਤਾ ਛਿੜੀ ਕੇ ਬਾਰੂ ਮੈਂ ਆਈ ਬੈਠੀ ਤੇ ਗੋਡੇ ਤੇਰੇ ਘੁੱਟਾ ਹੁਣ ਉੱਠੀ ਮੈਨੂੰ ਪਹਿਲੇ ਘੁੱਟ ਮੈਨੂੰ ਘੁੱਟ ਬਾਤ ਛੋੜੀ ਤਾਂ ਨਾ ਦੱਸ ਸਕਦੇ ਮੇਰੇ ਦੋਡੇ ਟੁੱਟੇ ਅੱਛਾ ਸਮਾਣੀ ਮਰਦ ਦੀ ਗੱਲਾਂ ਬਾਹਰ ਦਸੀਂਦੀਆਂ ਹੈ ਸਮਾਣੀ ਮਰਦ ਦੀ ਗੱਲਾਂ ਦਸੀਂਦੀਆਂ ਨਹੀਂ ਜੇ ਤੁਸੀਂ ਆਪਸ ਵਿੱਚ ਬੈਠੀ ਹੋ ਮੁਰਤੇ ਛਲੋ ਤਾਂ ਤੂੰ ਇਹਨੇ ਸਰ ਫਾਤਰ ਘੁੱਟ ਘੁੱਟਾ ਮੈਂ ਚੱਟਦਾ ਵੇ ਮੈਨੂੰ ਘੁੱਟ ਮੈਨੂੰ ਤੂੰ ਤਾਂ ਸਿਰਫ ਛਿੜੀ ਤੈਨੂੰ ਆਈ ਤੇ ਮੁਰ ਸਤਾਵਟ ਤੇੜੀ ਸ਼ਾਇਦੀ ਮੈਂ ਥਕਾਵਟ ਹੈ ਉਹਨਾਂ ਦੇ ਮਗਰੂ ਭਾਜ ਭਾਈ ਤੇ ਉਹਨਾਂ ਨੂੰ ਮੁੱਕਾ ਮਾਰ ਕੇ ਘੁੱਟ ਘੁੱਟ ਮੈਂ ਤੈਨੂੰ ਮਾਰ ਪਈ ਹਾਂ ਘੁੱਟ ਓਏ ਹੋਏ ਹੋਏ ਹੁਣ ਤਾਂ ਲੱਗ ਪਵੇਂ ਆਈ ਤੂੰ ਮੈਂ ਉਜਾੜਾਂ ਦੇ ਵਿੱਚ ਖਲੋਤਾ ਤੇਰੇ ਵਾਸਤੇ ਤਾਂ ਉਜੜ ਜਾਵਣਾ ਇੱਥੇ ਉਜਾੜਾਂ ਖਲੋ ਖਲੋ ਕੇ ਕੀ ਹੋਇਆ ਤੈਨੂੰ ਗੱਲ ਦੱਸਣੀ ਮਲੰਗੀ ਤੈਨੂੰ ਹਜ਼ਮ ਹੀ ਨਹੀਂ ਆਉਂਦੀ ਉਹ ਤੂੰ ਦੱਸ ਕੋ ਮੇਰਾ ਨਾਂ ਨਹੀਂ
बड़ा सुन तो सही सुना लेटा रही उस वक्त कौन सर नहीं हाँ दिया उस वक्त कुछ माय ना ऐमें तो काम मा हाँ ते ओ आसिया दे मुर्बे जानता पे अच्छा अब घूमती फिर नूरो माय तो चुप हाँ मत चुप करके ना ये हाँ। बंदा लगा हुआ बंदा सके और आमें मैं अखने दास वो सके तू मेरे साई को दो दो घंटे बैठे रहना तू मेरे लू अख पट के कदी नहीं वेख्या हूं मैं तेरे को लग गया जान मैं तिंदे से मत शर्मिला जिया बंदा हां दिया ना दा पोतरी हां अच्छा हूं मतलब तेरे को मैं लग गया मैं आख्या बाकी मैं सोनी नहीं मैं ए का हां तो सोनी को हाय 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 बड़ा बांध हाय हाय बरड़ा के गाल लगाड़ दियो उसका बरड़ा के मैं ना मसे वदिया ओए ओए चाट मेरे मुंह ते ओए मेरे मुंह ते चाट भला क्यों क्यों भई अगे दसया क्यों नु बोलना ते मलंगी मारिया चंगिया सवाद दी इस अच्छा बढ़िया सुनाई उस बढ़िया सुना इठा मारियो बहु सुनाई ओए ता मैनु ऐ जे लगे मेरी बिजती भी होंदी अच्छा ओ ता गाबरी होई अच्छा मेरा ना कोई ना गाण किसे ने दस ओस कान दसना केस याले हैर करिए ते ठीक है मोड़ का सुन जे सजावण लगे ना हां मेरे लाल होई मेनू आ वाली बाल दा बड़ा शुक्रिया वाह वाह जसा तैन जेडी दी शौक है ना 5 मिनट खलो मेरी गाल सुन के वणी केई गाल तेरी सुननी केई गाल सुननी तू बुजुर्ग बनना ते तेरे मैं बड़ी इज्जत करे ना चबल नहीं मैं बुजुर्ग का तैन दी गाल पे करदा है तू एकरी आ ठीक है ठीक मैं तो तू वड्डा मेरे वास्ते तू बुजुर्ग है अच्छा की कौन की है दस ता का लेना पाओ अगे मैं लोक कोल सुनदा रहंदा तोड़ियां गल्ला हां तोड़ियां गल्ला पता लग रहा चर्चे बुआने चर्चे इस मल्ले थे ओ बढ़िया कमला थाने खाली हो जांदे इस गरीब सफाई करनी है हुन तोडे मोहल्ले चर्चे होंदे पैन मोहल्ले की रो लई दस तो सही ओसी बड़ा धियां वरगे पोत ओए गल मैं दस हां ओ मैं चगा ला आयो दस मैं चगा ला थोड़ा थोड़ा ओ तू च दस मैं चगा ला नहीं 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 भाई ऐसा जरूर दसना नहीं कदा थाने की गल नहीं कदा थाने वाली गल नहीं भाई बात हुन मेरी गल सुन लियो सुनी खलोते जेड़े थियां दी इज्जत होंदियां हां ओ के होंदियां ओ थवाड़ी इज्जत ओ लोका दी धियां बैणा होंदियां आख साड़ियां वी चलो आपा ते मुकाल आयो मैं चगला जेड़ा मैं गल करें दा खला नहीं भाई ते बात मेरी गल सुन ओ सियाणा बियाणा बंदा मुंह ते दाड़ी ए जक मसीत माल ते तू ही मसीत माल ना जेड़ी तेरी उम्र है वांके कब्रां दे डिजाइन वेखो ते ओ ते मैं वेख्या आ ते ओ हुन जेड़ा खाता तू नु शुरू कीती खला तन अगले चक्कर में समझा मेरे को चार दे पैन यार मेरे हां हाथ खलो मैं इतनी उम्र दा नहीं मैं चगला नहीं भाई मैं तेन को सदे हुन आसा आख्या ते जे तू मुंह धरु लगना ओ मुंह दा ना लगदा तोड़े करतबा दी वजह तू मैं होया वदा हां ई की जान तू अपनी लत कढ़ा के निकलू मैं थापड़ा मार के मैं चगल कोई नही तू मैं नहीं सद्या मैं आप आया तुसी अज मरी वो ते भावे मरियो कल अच्छा तू आडे अगले टोटे कार छड़ने ने ओए मैं चगल भाई मैं तो थोनो मोड़ा दा चगल मुंह जरू बले उबदा ना और की है आ जेड़ा रोंदा नु पिया ए रोंदा रोंदा ही बाला कूड़ा दताली बड़ा वड्डा दताली है तेरा बिराब शक खलोतर मैं चगल मेरी गल पूरी सुन मेरे घर दे नाल है तेरे घर दे नाल नहीं जिदियां तुसी गल्ला करें दे खले आया मैं हुन मलंगी तन दस छड़े ते वाजिद ए चगल नु ए कोई चगल नु ठीक है पाला अच्छा ए तू जे चगल तू सौ दे रात आयो ओए भाई असि तेरे रात होया सा एवे तल्लू टोटे करे सी या ना करे सी मैं तोडे के जरूर करे सा तल्लू टोटे करे सी के तल्लू आया हुक्के दी शौक रख दई आया आप नड़ी यार होया वदे हुक्के दी शौक रख दे बे गैरत ये बड़ा मैं रोकया को दिया बहना हां हां तू मन दसो भाई ओ चबल है ते तू चोख सयाना ए बेगैरत ते तू गैरत मान दे मेरा पुत्र मैं ता बुढ़ा बंदा
ਲੱਤਾਂ ਮੇਰੀਆਂ ਕੰਬਦੀਆਂ ਲੱਤਾਂ ਤੇਰੀਆਂ ਕੰਬਦੀਆਂ ਤੇ ਜਿਹੜੇ ਕੰਮ ਤੂੰ ਆਸ਼ਿਕ ਬਣਿਆ ਵਾ ਤਾਂ ਆ ਸੁੱਕ ਸੁੱਕ ਕੇ ਜਾਂਦੇ ਮਗਰ ਤੂੰ ਸੁੱਕ ਗਿਆ ਨਾ ਤੂੰ ਉਹਦੇ ਰਾਹ ਤੇ ਨਾ ਆਵੀ ਕਿਉਂ ਅਗਲੇ ਸਾਈਆਂ ਸਾਰਾ ਮੁਤਾਲਬਾ ਕਰ ਲਈ ਬਈ ਇਹ ਹੁਣ ਮਲੰਗੀ ਨੂੰ ਸੌਥਾਂ ਹੀ ਟੁੱਕ ਛੱਡਣਾ ਉਹਨਾਂ ਨੇ ਮੇਰਾ ਉਹਨਾਂ ਨਾਲ ਖਾਬੋ ਖਿਆਲ ਉਹਨੂੰ ਟਾਈਮ ਨਾਲ ਭੈਣ ਸਾਦ ਭੈਣ ਹਾਂ ਭੈਣ ਸਾਦ ਇਹਦੀ ਰੋਟੀ ਦਿੱਤੀ ਕਰ ਮੈਂ ਚਗਲ ਨਾ ਗੱਲ ਮੈਂ ਤਾਂ ਚੰਗੀ ਕੀਤੀ ਵੈਨ ਬਿਲਕੁਲ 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 ਇੰਜੇ ਗੱਲ ਇੰਜੇ ਗੱਲ ਇੰਜੇ ਗੱਲ ਸਾਦ ਕਹਿਨ ਉਹਨੂੰ ਨੂਰੋ ਨੂੰ ਨੂਰੋ ਕਿਹੜੀ ਉਹ ਜਿਹਦੇ ਰਾਹ ਤੇ ਆਣਾ ਨਾ ਚਗਲ ਹੋ ਗਿਆ ਮੈਂ ਉਹਦੇ ਰਾਹ ਤੇ ਕਿਉਂ ਆਵਾਂ ਚਬਲ ਭਰਾ ਦਾ ਫੋਨ ਹੁਣ ਸਿਆਣ ਪਾਉ ਤਾਂ ਤੁਹਾਨੂੰ ਪਤਾ ਲੱਗ ਵੈਸੀ ਮੈਂ ਕੋਈ ਚਗਲ ਬਾਹਰ ਨਿਕਲਣਾ ਕਿਹੜਾ ਰੋਲੇ ਨੂੰ ਪੀਆ ਵਣਾ ਓਏ ਅੱਲਾ ਮੈਂ ਮਰ ਜਾਵਾਂ ਵੇ ਤੱਲੂ ਇਹ ਕਿਹੜਾ ਕੋਰ ਗੱਤੀ ਖਲੋਤਾ ਹੈ ਹੈ ਇਹ ਕਿਹੜਾ ਕੋਰ ਗੱਤੀ ਮੈਂ ਉਹਨਾਂ ਤੋਲੂ ਤੇਰਾ ਬਦਲਾ ਲੈਸਾਂ ਤੇਰੀ ਤੋਂ ਇੱਜ਼ਤ ਫਜ਼ੂਲ ਆ ਹੈ ਜੇ ਨਾ ਉੱਥੋਂ ਸਾਥੇ ਉਜਾੜਾਂ ਫੁਜਾੜਾਂ ਦੀ ਤੋ ਛੱਤ ਹੀ ਤੁਈ मलंदी दी वारी लावा या दुए अपना ताले बताऊं दी लावा मत्था छिलींदा तो नहीं पिया बदला लेना है भावे मैं सारा छिली जावा चल बदले दी तल्लू मैं तू इतना बोलना मोया मरदू ए मतलब दिल च वैर रखी वाला हुंदा ਅੱਜ ਬਾਜੂ ਤੇ ਮੈਂ ਲੰਘੀ ਤੁਹਾਡੀ ਖੈਰ ਕੋਈ ਨਹੀਂ ਜੇਕਰ ਇਸ ਨੂੰ ਗੁੱਸਾ ਆ ਗਿਆ ਤਾਂ ਕੋਈ ਸਮਝ ਨਹੀਂ ਆਉਂਦੀ ਲਖਦੀ ਨੂਰੋ ਮੇਰੀ ਜਾਨ ਮੈਂ ਤੇ ਇੱਥੇ ਕੁਰਬਾਨ ਮੈਂ ਵਾਰਿਆ ਜਾਵਾਂ ਤੇ ਇੱਥੇ ਹਾਏ ਹਾਏ ਵਾਹ ਮੇਰੇ ਅੱਲਾ ਵੇਖੋ ਨਾ ਅੱਲਾ ਛੱਤ ਪਾੜ ਕੇ ਦਿੱਤੀ ਹੈ ਨੂਰੋ तेन पता कोई ना एडा सोहना सोना खड़ा मलंगी 9 फुट छाती मेरी आए वे कडोले ਕੜੋਲ ਪਾ ਗਿਆ ਮੇਰੀ ਜਾਨ ਮੈਂ ਮੁਸ਼ਕਾਰ ਮਲੰਗੀ ਮੈਂ ਤੈਨੂੰ ਗੱਲ ਕਰਾਂ ਥੋੜਾ ਜਿਹਾ ਇੱਥੇ ਆ ਕਰ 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 ਉਹ ਗਾਣਾ ਸੁਣੇ ਓਏ ਆਏ ਨਾ ਵੇ ਗੱਲ ਕਦੀ ਸੋਚੀ ਮਿਨਾ ਤੇਰੇ ਹੁੰਦੇ ਆ ਹੋਰ ਕਿਸੇ ਦੀ ਤੇਰੇ ਹੁੰਦੇ ਆ ਹੋਰ ਕਿਸੇ ਦੀ ਮੈਂ ਲੱਭ ਤੁਰ ਸਾਬਾ ਨਾ ਵੇ ਫੇ ਪਿਛਾ ਹੋ ਕੇ ਮਾਰ ਮਰ ਜਾਣੇ ਤੂੰ ਤੇ ਮੇਰੇ ਮੁੰਡੂ ਉੱਤੇ ਉੱਤੇ ਚੜਦਾ ਹਮਨਾ ਹੈ ਵਾਹ ਕਿਹੜਾ ਹੱਥ ਬਾਰੇ ਇਥੇ ਮੈਂ ਹੁਣ ਜਾਂਦੀ ਪਈ ਆ ਤੇ ਮੇਰੇ ਰਸਤੇ ਚ ਨਾ ਆਵੀਂ ਖੁਦਾ ਦਾ ਨਾ ਜਾਵੀ ਨਾ ਮੇਰੀ ਜਾਨ ਕੱਢ ਲਾ ਵੇ ਮੈਂ ਮੈਨੂੰ ਕੋਚਾ ਇੱਕ ਇੱਕ ਦਿਨ ਨਾਲ ਪਿਆਰ ਮੁਹੱਬਤ ਦੇ ਦੋ ਗੱਲਾਂ ਕਰ ਜਾ ਮੈਂ ਮਰਦਾ ਤੇ ਤੇ ਆ ਗਈ ਪਈ ਆ ਮੈਂ ਤੇਰੇ ਪੈਰ ਲਵਾਤ ਲੈਂਦਾ ਵੇ ਪਿੱਛਾ ਹਟ ਕੇ ਖਲੋ ਓਏ ਹਾਲ ਓਏ ਹੱਥ ਬਾਰੇ ਇਥੇ ਹੱਥ ਬਾਰੇ ਇਥੇ ਮਤਾ ਮੇਰੇ ਹੱਲ ਹੱਥ ਛਾ ਥੋਣ ਕਰੇ ਮੈਂ ਤੇਰੇ ਟੋਟੇ ਕਰ ਦੇਸਾਂ ਮਲੰਗੀ ਅੱਜ ਵਗ ਗਈ ਆਇਦਾ ਆਓ ਕਾਲੇ ਬਤਾਓ ਮੁੜੇ ਨੂੰ ਥਬੀਆ ਕਦਰ ਜਾਦੀ ਮੈਂ ਹੁਣ ਜਾਂਦੀ
मेरे प्यो दी बहन मेरे दादे दी करा मेरे सिर ते उतला बड़े बने वजान आशिक मेरी समान हूं काले बताऊंगा तेरी बारी प्यो दी मुलाजिम लगी हुई अभी आखे तू टोर मैं आया बस तेरे मगर मगर हां शुक्र है जी आ जाओ मैं तेरी आवाज पता लग गया भी तुम दा पे है तेरी नजर बड़ी तेज है जिमे बास दी नहीं हुंदी है ही तेरी नजर तेज है अच्छा जी हां जी ते की हुन अन्नी हो जावा तेरी की सलाह है इंज मैं क्यों आखा मेरी जुबान सड़े लफ्ज मेरे मुंह च निकले अच्छा जी आज बड़ा प्यार हमदा प्या मेरे ते खैर है मैं शुरू तू जिमे ता तेरे नाल प्यार कीता इंज ही चलदा ना मेरे चेंजे गाई ते ना आवनी सिमरन लियावी भी ना हां सिर्फ ज़हन च शक काट सट्या ना इंसान नु शक हमेशा मार देंदा जदों भी देवे शक ते खत्म हो गया लड़ाई ते साडी खत्म हो गई हुन की गल है अच्छा सुन एक गल है तेरे काम एक जिम्मे लावणा मेरे जिम्मे काम खैर तैन मेरे ते अगर नहीं ने इतमाद मैं तेरी जात ते बड़े इतमाद है तू काम दस पैसे चाहिदे नी और की पैसा ते मैं तेरे को जिंदगी च मंगे ही नहीं पैसे भी और केड़ा काम है ला बोल नूरो नहीं नूरो हां मेरी सहेली सहेली उस को ते पूछना भाई ये देखने ही भाई मलंगी आसे पासे या वाजिद तो नहीं आया केड़ी वजह तो हुन तो ही उसते आख रख ली होवणी है ना ता ही तोने घर दे तू पारे ते मेन खलारू है एक मन गल दस मैं चगल चगल ही ते है जेडी गल एडी मेरे सामने पे तू गल करदा के नूरो नु देखना है भी घर दे कौन हमदा ते कौन नहीं हमदा ओ नूरो मेरी बहन या ए वहम गुमान दिल चु कट छड होन तो यकीन हो गयो सी बहन तेरी हां जी हला क्यों बाजे ते मलंगी हो तो क्यों ना मैं की मसला है उना नु मैं समझाया अगले दिन हां अगर उना दे गाले समझे च ना आई हां तो जेड़ा हाथ उना दे मैं करना ना वो बतो भी पूरे थे याद रख सी ठीक हो गयो बाजे ते मलंगी ठीक हो गया ए दोहा दे बारे तो पूछना ते मैंने काल दसना ही ऐसे ना मेरा भिराई हो जा नहीं ਤੇ ਮੈਂ ਵਾਜੇ ਦੀ ਖਬਰ ਰੱਖ ਸਾਪੜੇ ਭਰਾ ਦੀ ਕੋਈ ਨਹੀਂ ਏਡੀ ਮੈਂ ਬਗੈਰਤ ਕੋ ਨੂੰ ਮੈਂ ਜਾਣਦੀ ਪਈ ਅੱਲਾ ਦੇ ਹਵਾਲੇ ਅੱਲਾ ਸੋਹਣੇ ਦੇ ਹਵਾਲੇ ਕਿਹੜੀ ਤਨ ਭਰਾ ਦੀ ਛੇਕ ਤੇ ਮੇਰੀ ਬਹਿਣ ਦੀ ਤਨ ਛੇਕ ਆਈ ਏ ਮੈਂ ਗਿਆ ਨਾ ਤੇਰੇ ਬਾਗ ਚ ਆਵਣ ਦਾ ਵੇਲਾ ਹੋ ਗਿਆ ਹੁਣ ਡੋਲਾ ਨਹੀਂ ਇਹ ਮਲੰਗੀ ਨਹੀਂ ਹੂੰ ਜੇ ਨੂੰ ਮਾਰ ਲਿਆ ਯਾ ਮੈਂ ਤਾਂ ਰੰਗ ਦੇ ਸਾਂ मस्तियां होया थार के आक सरकार खला हो ना मैं थोड़ा जा पीछे हो के गाल करी मेरी इज्जत लीर लीर ना करी ये मैं तो इज्जत करूं हम तो तू इज्जत दिखावे लग गई ओए पेस मिल्ला करा आज फुल मूड है चो तेरा रंग क्यों काला हो गया अगा आ कभी तेरे नाल ते तू कावड़ मेरी बधाई जान इड्डी हद सख्त हो गए दे खांदी रही है सानू घड़ान कान ना चार पाँच दिन का चंगी टेक के खाद यार मैं तेन की दसा
ਮੈਂ ਤਨ ਕੀ ਦੱਸਾਂ ਯਾਰ ਮੇਰੇ ਨਾਲ ਜਿਹੜੇ ਅੱਛਾ ਉਹ ਨੂਰ ਹੋਈ ਵਾਹ ਹਾਜੀ ਕੁਦਰਤੁੱਲੇ ਵਾਹ ਹਾਜੀ ਕੁਦਰਤੁੱਲੇ ਛੇੜੋ ਉਰਾ ਮੂ ਕਰਨ ਮੈਂ ਇਧਰ ਅਸਾਂ ਜੋ ਤੈਨੂੰ ਨਹੀਂ ਛੇੜਿਆ ਹੁਣ ਤੂੰ ਕਿਉਂ ਸਾਂ ਛੇੜਦੀ ਪਈ ਹੁਣ ਮੈਨੂੰ ਛੇੜੋ ਆਈ ਤਾਂ ਵੇਖੋ ਤੱਲੂ ਹੀ ਮੇਰੇ ਨਾਲ ਕੋਈ ਨਹੀਂ ਹੈ ਨਹੀਂ ਅਸਾਂ ਜੋ ਨਹੀਂ ਛੇੜਿਆ ਤੇ ਮੁਰ ਤੂੰ ਕਿਉਂ ਛੇੜਦੀ ਪਈ ਵਾਹ ਵਾਹ ਬਿੱਲੀ ਸੱਚੀ ਵੇ ਖਾ ਕੇ ਹਾਜ ਤੇ ਟੋਰ ਪਈ ਮੇਰਾ ਪੁੱਤਰ ਹੈ ਉਸ ਟਾਂ ਤੇ ਤੇਰੀ ਠਰਕ ਨਹੀਂ ਖਲੋਂਦੀ ਨਾ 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 ਸੱਚੀ ਪੁੱਛੇ ਨਾ ਤੈਨੂੰ ਕਿਉਂ ਨਹੀਂ ਸੇਪੇ ਛੜੇਂਦੇ ਹਾਂ ਤੂੰ ਬਰੇਂਦੀ ਏ ਹਾਂ।